सो बीते दिनी लगातार कार्रवाई नू अंजाम दिता गया। साडे सहयोगी बजम इस समय साडे नाल जुड़ चुके ने। बजम, ताजा अपडेट की है? बड़ी कार्रवाई नू अंजाम दे विच लिआंदा गया, ताजा अपडेट जानना चाहवांगे। बिल्कुल, सियासत पक चुकी है। थोड़ा दस दी, जिस तरीके ना कल गजेंद्र सिंह शेखावत या जब सवेर की शुरुआत हुई अरविंद केजरीवाल, इतने तक कि आप मुख्यमंत्री अरविंद माफ करना चरणजीत सिंह चन्नी जड़ा है वो अपनी अपनी जी गल रख चुके हैं। पर हूँ थोड़ा दस दिए करीब 1:30 बजे जोड़ा है वो पंजाब कांग्रेस जी अपनी एक प्रेस कॉन्फ्रेंस कर जा रही है, जिस जनरल सकत्र AICC रणदीप सिंह सुरजेवाला होगा जी, पंजाब कांग्रेस के जोड़े प्रभारी ने हरीश चौधरी होणगे, पर नाल दे नाल पंजाब कांग्रेस के प्रधान नवजोत सिंह सिद्धू प्रेस कॉन्फ्रेंस करनगे जी। करीब 1:30 बजे के करीब जो है वो कांग्रेस भवन से प्रेस कॉन्फ्रेंस की जाऊगी। हुण की कुछ गल्लां अपनियां जिहड़ियां इसी मुद्दे ते सारे रखते हैं, क्योंकि रणदीप सिंह सुरजेवाला कल भी बयान दे चुके हैं कि वंडेटा पॉलिटिक्स है, किस तरीके नाल जो है एक बदलाखोरी की सियासत चल रही है, वंडेटा पॉलिटिक्स किया जा रहा है। दूजे पासे ओपोजिशन यह भी कह रही है कि आ वंडेटा पॉलिटिक्स है या अवेयरनेस पॉलिटिक्स है, क्योंकि जे रेड हुई है तो उस कोई रिकवरी हुई है, 6 करोड़ रुपए की रिकवरी हुई है, वो पैसे कितों आए, ये सवाल जो है वो चुक रहे हैं। पर नाल दे नाल हुण अज जद पंजाब कांग्रेस के तमाम दिग्गज लीडर्स जिहड़ियां अपनी गल रखणगे, उस की कुछ खुलासे करते हैं, की कुछ गल करते हैं, तो किस तरीके नाल अपना जिहड़ा डिफेंस जिहड़ा है अपने मुख्यमंत्री डिफेंस की कुछ गल्लां रखते हैं, वह देखणियां होणगियां। ते जिहड़ी गल आ रही है 6 करोड़ रुपए की, क्योंकि 4 करोड़ रुपए भुपिंदर सिंह हनी दे रेजिडेंस तो जो बरामद किए गए, दूजे पासे माफ करना संदीप कुमार के घरों जो है वो कहा जा रहा है कि 2 करोड़ रुपए के नकदी जी बरामद की गई, लुधियाने जो घर है उन्होंने, तो ये जो पैसे ने यह पैसे कितों आए हैं, वो सवाल जोड़ा है सब तो व्डा बनया हुआ है। दूजी गल जी सामने आ रही है कि 2018 जिस केस के उत्ते जिस केस के बिहाफ से जोड़े रेड की गई, उस केस की जो डायरेक्शन के उस FIR करने डायरेक्शन जी उस समय के मुख्यमंत्री कैप्टन अमरिंदर सिंह वालों दी गई सगिया, क्योंकि 6 मार्च 2018 जब कपूरथले जा रहे थे उस समय ਇਹ ਜਿਹੜਾ ਹੈ ਅਸੀਂ ਉਸ ਸਮੇਂ ਵੀ ਜਾਣ ਕੇ ਮਜ਼ਮ ਰੋਕਣਾ ਚਾਹਾਂਗੀ। ਭਾਜਪਾ ਲੀਡਰ ਹਰਜੀਤ ਗਰੇਵਾਲ ਇਸ ਸਮੇਂ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਨੇ। ਹਰਜੀਤ ਗਰੇਵਾਲ, ਸਵਾਗਤ ਕਰਦੇ ਹਾਂ ਅਸੀਂ ਮੀਡੀਆ ਦੇ ਉੱਤੇ। ਧੰਨਵਾਦ ਜੀ, ਸ਼ੁਕਰੀਆ ਗਰੇਵਾਲ ਸਾਹਿਬ। ਵੱਡੀਆਂ ਕਾਰਵਾਈਆਂ ਹੋ ਰਹੀਆਂ ਨੇ ED ਦੇ ਵੱਲੋਂ, ਔਰ 6 ਕਰੋੜ ਦੀ ਰਿਕਵਰੀ ਕਹਿੰਦੇ ਨੇ ਕਿ ਬਰਾਮਦਗੀ ਹੋਈ ਹੈ, ਕੀ ਕਹੋਗੇ ਇਸ ਉੱਤੇ? ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜੇ ਕੁਝ ਗਲਤ ਨਹੀਂ ਕੀਤਾ ਤਾਂ ਡਰ ਕਿਸ ਚੀਜ਼ ਦਾ ਜੀ, ਔਰ ਦੂਸਰਾ ਬਿਲਕੁਲ ਜਿਹੜੀ ਕਰਪਸ਼ਨ ਆ ਉਹਦੇ ਲਈ 0 ਟਾਲਰੈਂਸ ਆ ਸਾਡੀ ਸਰਕਾਰ ਦੀ, ਔਰ ਇਹ ਕੋਈ ਬਦਲਾਖੋਰੀ ਦੀ ਭਾਵਨਾ ਨਹੀਂ। ਇਹਦੇ ਚੋਂ 6-6 ਕਰੋੜ ਰੁਪਏ ਮਿਲ ਰਹੇ ਆ, ਔਰ ਇਨਵੋਲਵਮੈਂਟ ਇਹ ਉਸ ਵੇਲੇ ਅਸੀਂ ਆਰੋਪ ਨਹੀਂ ਲਗਾਏ ਸੀ, ਇਹ ਆਮ ਆਦਮੀ ਪਾਰਟੀ ਨੇ ਲਗਾਏ। ਉਸ ਵੇਲੇ ਚੰਨੀ ਸਾਹਿਬ ਨੂੰ ਉੱਥੇ ਜਾ ਕੇ ਉਸ ਦੀ ਸਫਾਈ ਦੇਣ ਦੀ ਕੀ ਜ਼ਰੂਰਤ ਸੀ? ਅੱਜ ਇਸ ਤਰ੍ਹਾਂ ਦੀ ਘਬਰਾਹਟ ਕਿਉਂ ਆ? ਤੇ ਇਹ ਕਰੋੜਾਂ ਅਰਬਾਂ ਰੁਪਏ ਦਾ ਖੇਲ ਇਹਦੇ ਚ ਹੋਇਆ, ਔਰ ਇਹ ਲਗਾਤਾਰ ਪਿਛਲੇ 15 ਸਾਲ ਤੋਂ ਹੋ ਰਿਹਾ ਪੰਜਾਬ 'ਚ। ਪੰਜਾਬ ਦੀ ਜਨਤਾ ਨੂੰ ਮਹਿੰਗਾ ਰੇਤਾ ਬਜਰੀ ਮਿਲਦਾ ਰਿਹਾ, ਔਰ ਜਿਹੜਾ ਹੈਗਾ ਲੁੱਟ ਹੋ ਕੇ ਬੜੇ ਬੜੇ ਘਰਾਣਿਆਂ 'ਚ ਲੀਡਰਾਂ ਕੋਲ ਔਰ ਪੋਲੀਟੀਕਲ ਲੋਕਾਂ ਕੋਲ ਅਫਸਰਾਂ ਕੋਲ ਇਹ ਜਾਂਦਾ ਰਿਹਾ। ਮੈਂ ਤਾਂ ਚਾਹੁੰਦਾ ਕਿ ਇਹਦੀ ਪਿੱਛੇ ਤੋਂ ਲੈ ਕੇ ਹੁਣ ਤੱਕ ਦੀ ਜਾਂਚ ਹੋਣੀ ਚਾਹੀਦੀ ਹੈ, ਔਰ ED ਨੂੰ ਹੋਰ ਇਹਦੇ 'ਚ ਆਪਣੀ ਜਿਹੜੀ ਜਾਂਚ ਆ ਉਹਦਾ ਦਾਇਰਾ ਵਧਾਉਣਾ ਚਾਹੀਦਾ, ਤੇ ਤਾਂ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਵੇ ਕਿ ਲੋਕ ਕੀ ਕੀ ਕਰਦੇ ਰਹੇ ਨੇ, ਔਰ ਪੰਜਾਬ ਦੇ ਲੋਕਾਂ ਦੀ ਲੁੱਟ ਕਿਸ ਤਰ੍ਹਾਂ ਹੋਈ ਹੈ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਹੁਣ ਇਹ 100 ਰੁਪਏ ਕਹਿੰਦੇ ਆ ਕੇਬਲ ਦੇਵਾਂਗੇ, ਤੇ ਉਸ ਵੇਲੇ 4.5 ਸਾਲ ਇਹ ਕਿਉਂ 400-500 ਰੁਪਇਆ ਵਸੂਲ ਕਰਦੇ ਰਹੇ ਹਰੇਕ ਕੋਲੋਂ? ਇਹਦੇ ਜਵਾਬ ਇਹਨਾਂ ਨੂੰ ਦੇਣੇ ਚਾਹੀਦੇ ਆ, ਔਰ ਜੇ ਇਹਨਾਂ ਤੋਂ ਕੋਈ ਜਵਾਬ ਪੁੱਛਦਾ ਤੇ ਇਹ ਬਦਲਾਖੋਰੀ ਦੀ ਕਾਰਵਾਈ ਕਹਿੰਦੇ ਆ। ਪਰ ਗਰੇਵਾਲ ਸਾਹਿਬ, ਸਵਾਲ ਤਾਂ ਇਹ ਵੀ ਹੈ ਕਿ ਚੋਣਾਂ ਤੋਂ ਪਹਿਲਾਂ ਹੀ ਕਿਉਂ ਇਦਾਂ ਦੀਆਂ ਕਾਰਵਾਈਆਂ ਹੁੰਦੀਆਂ ਨੇ? ਉਸ ਤੋਂ ਪਹਿਲਾਂ ਵੀ ਤਾਂ ਹੋ ਸਕਦੀਆਂ ਨੇ। ਨਹੀਂ, ਇਹ 2018 ਦਾ ਕੇਸ ਹੈ ਜੀ, ਉਹਦੇ ਜਾਂਚ ਚੱਲਦੀ ਰਹਿੰਦੀ ਹੈ। ED ਔਰ CBI ਇਸ ਤਰ੍ਹਾਂ ਦੀਆਂ ਇਨਵੈਸਟੀਗੇਟਿੰਗ ਏਜੰਸੀਜ਼ ਨੇ ਜਿਹੜੀਆਂ ਹੌਲੀ ਹੌਲੀ ਧੀਰੇ ਧੀਰੇ ਸਬੂਤ ਇਕੱਠੇ ਕਰਦੇ ਨੇ, ਸਬੂਤ ਇਕੱਠੇ ਕਰਨ ਤੋਂ ਬਾਅਦ ਫਿਰ ਇਹ ਕਰਦੇ ਨੇ। ਇਹ ਸਮਾਂ ਲੱਗਦਾ ਹੈਗਾ, ਪਰ ਜਾਂਚ ਦੇ ਉੱਪਰ ਸਵਾਲ ਨਹੀਂ ਚੁੱਕੇ ਜਾਣੇ ਚਾਹੀਦੇ। ਚੰਨੀ ਸਾਹਿਬ ਨੂੰ ਸਿੱਧੇ ਜਵਾਬ ਦੇਣੇ ਚਾਹੀਦੇ ਆ ਕਿ ਉਹਨਾਂ ਦੇ ਰਿਸ਼ਤੇਦਾਰਾਂ ਕੋਲ ਇੰਨਾ ਪੈਸਾ ਕੈਸ਼ ਕਿੱਥੋਂ ਆਇਆ, ਇੰਨਾ ਕੈਸ਼ ਕਿਉਂ ਰੱਖਿਆ ਹੋਇਆ। ਉਸ ਦੀ ਗੱਲ ਤਾਂ ਕਰਦੇ ਨਹੀਂ, ਉਹ ਤਾਂ ਕਹਿੰਦੇ ਕਿ ਨਜਾਇਜ਼ ਹੋ ਰਿਹਾ ਮੇਰੇ ਰਿਸ਼ਤੇਦਾਰਾਂ ਤੇ, ਇਹ ਰੇਡ ਕਰਦੇ ਹੀ ਹੁੰਦੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹਨਾਂ ਦੀ ਕਰਪਸ਼ਨ ਸਾਹਮਣੇ ਆ ਰਹੀ ਹੈ, ਔਰ ਹੁਣ ਕਾਂਗਰਸ ਨੂੰ ਜਵਾਬ ਦੇਣੇ ਬੜੇ ਮੁਸ਼ਕਲ ਹੋਣੇ ਆ। ਤੇ ਇਹ ਕੋਈ ਬਦਲਾਖੋਰੀ ਦੀ ਕਾਰਵਾਈ ਨਹੀਂ ਹੈ, ਔਰ ਮੈਂ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੂੰ
बिल्कुल इन्हां लोगों के खिलाफ खड़े होना चाहिए और जांच नूं कहना चाहिए कि प्रॉपर जांच होवे और इहदा दायरा बढ़ाया जाए ताकि अज तक जिन्हां पॉलिटिशियनां ने करोड़ां अरबां रुपए पंजाब के लोगों के लुटे आ और उन्होंने गुरबत च धक्का दिता गरीबी च धक्का दिता उहदे जिम्मेदार जिहड़े ने पॉलिटिशियन ने सरकारी अधिकारी ने इहनां सारयां दी जांच होनी चाहिए है। इहनां दीआं प्रॉपर्टीज की जांच होनी चाहिए है पिछले सालों च किस तरह बढ़िया और इन्हां दी वैसे भी जांच होनी चाहिए। कहण वाले तां इह वी कहिंदे ने गरेवाल साहब कि चन्नी साहब की लोकप्रियता वधी है इस नूं देख के भाजपा डरी है इस कारण इस तरीके दीआं कारवाइयां करवाइयां जा रहीआं ने। ਇਹ 6 ਕਰੋੜ ਰੁਪਇਆ ਵੀ ਭਾਜਪਾ ਹੀ ਜਾ ਕੇ ਘਰ ਰੱਖਿਆ ਹੀ ਹੋਣੀ ਕੈਸ਼ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਚੰਨੀ ਸਾਹਿਬ ਨੂੰ ਇਹ ਗੱਲਾਂ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਸਬੂਤ ਵੀ ਸਾਹਮਣੇ ਆ ਰਹੇ ਨੇ ਤੇ ਜੇ ਸਬੂਤ ਸਾਹਮਣੇ ਆਏ ਨੇ ਤਾਂ ਨਹੀਂ ਤਾਂ ਚੰਨੀ ਸਾਹਿਬ ਇਹ ਦੱਸ ਦੇਣ ਕਿ 6 ਕਰੋੜ ਕੌਣ ਰੱਖ ਕੇ ਆਇਆ ਕਿਹਨੇ ਜ਼ਬਰਦਸਤੀ ਉਹਨਾਂ ਨੂੰ ਦਿੱਤਾ ਕਿਉਂ ਉਹਨਾਂ ਨੇ ਘਰਾਂ 'ਚ ਰੱਖਿਆ। ਕੈਸ਼ ਤਾਂ ਰੱਖਣਾ ਅੱਜ ਕੱਲ੍ਹ ਅਲਾਊਡ ਨਹੀਂ ਹੈਗਾ ਇੰਨਾ ਜ਼ਿਆਦਾ ਜੀ ਤੇ ਇਸ ਦਾ ਜਵਾਬ ਤਾਂ ਦੇਣਾ ਹੀ ਪਏਗਾ ਨਾ। ਬਿਲਕੁਲ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਇਹ ਮਾਮਲਾ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਦਾ ਹੈ। ਫਿਲਹਾਲ ਅਰਜੀਤ ਗਰੇਵਾਲ ਜੀ ਗੱਲਬਾਤ ਕਰਨ ਦੇ ਲਈ ਸ਼ੁਕਰੀਆ ਅਦਾ ਕਰਨਾ ਚਾਹਾਂਗੇ। ਦੂਜੇ ਪਾਸੇ ਕੇਂਦਰ ਮੰਤਰੀ ਗਜਿੰਦਰ ਸ਼ੇਖਾਵਤ ਨੇ ਵੀ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ਨੇ ਟਵੀਟ ਕਰ ਲਿਖਿਆ ਹੈ ਕਿ ਇਹ ਗੱਲ ਕਿਸੇ ਤੋਂ ਲੁਕੀ ਨਹੀਂ ਕਿ ਪੰਜਾਬ ਦੇ ਵਿੱਚ ਮਾਈਨਿੰਗ ਮਾਫੀਆ ਤੇ ਕਾਂਗਰਸ ਸਰਕਾਰ ਇੱਕ ਹੀ ਥਾਲੀ ਦੇ ਚੱਟੇ ਬੱਟੇ ਨੇ। ईडी के छापे के सबूत साफ नजर आ रहे हैं। चन्नी जी सफाई देने तो पहला अपनी पार्टी के ही सीनियर आगुआं तो पूछ लियो पंजाब दे विच माइनिंग माफिया किसकी शह ते इन्ना मजबूत होया। असी बोलांगे कहोगे कि बोलते हैं।